ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ GSM ਲਾਈਫ ਦੇ ਵਿੱਚ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਕਿਰਪਾ ਕਰਕੇ ਲਾਈਕ ਔਰ ਸਬਸਕ੍ਰਾਈਬ ਕੀਤੇ ਬਿਨਾ ਵਾਪਸ ਨਾ ਜਾਇਓ। ਅੱਜ ਅਸੀਂ ਗੱਲ ਕਰਾਂਗੇ ਛਿੱਕਾਂ ਬਾਰੇ। ਇੱਕ ਦੋ ਛਿੱਕਾਂ ਨਹੀਂ ਤੰਦਰੁਸਤੀ ਦੀ ਨਿਸ਼ਾਨੀ ਹੁੰਦੀ ਹੈ, ਪਰ ਜੇਕਰ ਇਹ ਛਿੱਕਾਂ ਆਉਂਦੀਆਂ ਰਹਿਣ ਤਾਂ ਇਹ ਬਿਮਾਰੀ ਦਾ ਪ੍ਰਤੀਕ ਹੋ ਜਾਂਦੀਆਂ ਨੇ। ਕਈ ਵਾਰੀ ਆਮ ਦੇਖਿਆ ਕਿ ਘਰਾਂ ਵਿੱਚ ਬੱਚੇ, ਬਜ਼ੁਰਗ, ਭੈਣਾਂ, ਭਰਾ ਉੱਠਦਿਆਂ ਸਾਰ ਹੀ 10-10, 12-12 ਛਿੱਕਾਂ ਮਾਰਨ ਲੱਗ ਜਾਂਦੇ ਨੇ। ਔਰ ਜਾਂ ਜੇਕਰ ਕਿਤੇ ਝਾੜੂ ਫਿਰ ਰਿਹਾ ਹੋਵੇ ਤਾਂ ਫਿਰ ਛਿੱਕਾਂ ਸਟਾਰਟ ਹੋ ਜਾਂਦੀਆਂ ਨੇ। ਕਿਤੇ ਪ੍ਰੋਗਰਾਮ 'ਤੇ ਗਏ ਹੋਈਏ, ਉੱਥੇ ਤੇਲ ਤੜਕੇ ਦਾ ਅਸਰ ਹੋ ਜਾਵੇ ਤਾਂ ਉੱਥੇ ਛਿੱਕਾਂ ਆਉਣ ਲੱਗ ਜਾਂਦੀਆਂ ਨੇ। ਫਿਰ ਉਸ ਟਾਈਮ 'ਤੇ ਨੱਕ ਵਿੱਚੋਂ ਪਾਣੀ, ਚੱਕਰ ਆਉਣੇ, ਅੱਖਾਂ ਵਿੱਚ ਲਾਲਗੀ ਆ ਜਾਣਾ, ਇਹ ਸਭ ਕਾਰਨ ਜਿਹੜੇ ਆ ਉਹ ਛਿੱਕਾਂ ਦੇ ਹੋ ਜਾਂਦੇ ਨੇ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਇਸ ਤੋਂ ਰਾਹਤ ਪਾਉਣ ਦਾ ਇੱਕ ਖਾਸ ਤਰੀਕਾ, ਬਹੁਤ ਹੀ ਆਸਾਨ, ਜੋ ਕਿ ਆਪਣੀ ਰਸੋਈ ਦੇ ਵਿੱਚ ਆਮ ਮਿਲ ਜਾਂਦਾ ਹੈ। ਤੁਸੀਂ ਕੀ ਕਰਨਾ ਹੈ ਕਿ ਨਹਾਉਣ ਤੋਂ ਬਾਅਦ ਸਰੋਂ ਦਾ ਤੇਲ ਲੈ ਕੇ ਉਸ ਨੂੰ ਆਪਣੇ ਉਂਗਲ 'ਤੇ ਲਗਾ ਕੇ ਆਪਣੇ ਨੱਕ ਦੀਆਂ ਦੋਨਾਂ ਸਾਈਡਾਂ ਦੇ ਵਿੱਚ ਲਗਾ ਦੇਣਾ ਹੈ। ਇਸ ਨਾਲ ਕੀ ਹੋਵੇਗਾ ਕਿ ਤੁਹਾਡੇ ਜੋ ਐਲਰਜੀ ਦੇ ਕਾਰਨ ਤੁਹਾਡੇ ਨੱਕ ਵਿੱਚ ਬਣ ਰਹੇ ਨੇ ਉਹ ਬਿਲਕੁਲ ਖਤਮ ਹੋ ਜਾਣਗੇ। ਔਰ ਇਹ ਹੌਲੀ ਹੌਲੀ ਹੋਵੇਗਾ। ਇਹ ਨਹੀਂ ਕਿ ਤੁਸੀਂ ਇੱਕ ਦਿਨ ਲਗਾ ਲਿਆ ਅਤੇ ਬਸ ਹੁਣ ਨਹੀਂ ਲੋੜ ਪਏਗੀ। ਇਹ ਲਗਾਉਂਦੇ ਹੀ ਰਹਿਣਾ ਜਦੋਂ ਤੱਕ ਤੁਹਾਡੀਆਂ ਛਿੱਕਾਂ ਦੀ ਪ੍ਰੋਬਲਮ ਬਿਲਕੁਲ ਖਤਮ ਨਹੀਂ ਹੋ ਜਾਂਦੀ। ਔਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਇਸ ਨਾਲ ਫ਼ਰਕ ਪੈ ਗਿਆ ਹੈ ਤਾਂ ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਨੂੰ ਤੁਹਾਡੇ ਕਮੈਂਟ ਦਾ ਇੰਤਜ਼ਾਰ ਰਹੇਗਾ। ਧੰਨਵਾਦ ਜੀ।